ਹੈਲੋ एवरीवन ਵੈਲਕਮ ਟੂ ਸਟੱਡੀ ਸ਼ੌਕਟਸ ਹੇਅਰ ਸਟੱਡੀ ਬਿਕਮਸ ਈਜ਼ੀਅਰ ਤੇ ਲਈ ਸਭ ਤੋਂ ਵੱਡੀ ਖਬਰ ਲੈ ਕੇ ਜਿਹੜੀ ਕੀ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਇਹ ਖਬਰ ਜਿਹੜੀ ਹੈਗੀ ਹੈ ਉਹ ਰਿਲੇਟਡ ਹੈ ਦਸੰਬਰ 2020 ਦੇ ਔਰਥ ਸਮੈਸਟਰ ਦੇ ਜੋ ਐਗਜ਼ਾਮਸ ਹੋਣੇ ਆ ਉਹਨਾਂ ਦੇ ਰਿਲੇਟਡ। ਤਾਂ ਦੇਖਦੇ ਹਾਂ ਕੀ ਖਬਰ ਹੈਗੀ ਹੈ ਕਿ ਐਗਜ਼ਾਮਸ ਦੇ ਰਿਲੇਟਡ ਜੋ ਹੈ ਨਿਊ ਇਨਫੋਰਮੇਸ਼ਨ ਆਈ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਇਸ ਨਾਲ ਇਹ ਹੋਵੇਗਾ ਕਿ ਜਿਵੇਂ ਹੀ ਮੈਂ ਕੋਈ ਨਵੀਂ ਇਨਫੋਰਮੇਸ਼ਨ ਅਪਲੋਡ ਕਰਾਂਗੀ ਆਪਣੇ ਚੈਨਲ ਤੇ ਤਾਂ ਤੁਹਾਨੂੰ ਉਸ ਦੀ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦੀ ਰਹੇਗੀ। ਦੇਖਦੇ ਹਾਂ ਕੀ ਨੋਟੀਫਿਕੇਸ਼ਨ ਜਿਹੜੀ ਹੈਗੀ ਆ ਉਹ ਐਗਜ਼ਾਮ ਦੇ ਰਿਲੇਟਡ ਆਈ ਹੈ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਆਪਾਂ ਜਿਹੜੇ ਉਹਨਾਂ ਦੀ ਡੇਟਸ਼ੀਟ ਵਾਲੀ ਸਾਈਟ ਜੋ ਓਪਨ ਕਰ ਲਈਏ ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਬੈਚਲਰ ਆਫ ਲਾਅ ਪਹਿਲੇ ਨੰਬਰ ਤੇ ਪਿਆ ਹੈ। ਇਸ ਦੀ ਜਿਹੜੀ ਡੇਟਸ਼ੀਟ ਹੈ ਉਹ 5/12/2020 ਨੂੰ ਜਿਹੜੀ ਹੈ ਉਹ ਅਪਲੋਡ ਉਹਨਾਂ ਨੇ ਕਰ ਦਿੱਤੀ ਹੈ। ਦੇਖੋ 5 ਤਰੀਕ ਦੀਆਂ ਜਿਹੜੀਆਂ 5 ਦਸੰਬਰ 2020 ਨੂੰ ਜਿਹੜੀਆਂ ਡੇਟਸ਼ੀਟਸ ਅਪਲੋਡ ਹੋਈਆਂ ਹਨ ਉਹ ਹੈਗੀ ਹੈ ਬੈਚਲਰ ਆਫ ਲਾਅ, ਉਸ ਤੋਂ ਬਾਅਦ BSc ਐਂਡ ਉਸ ਤੋਂ ਬਾਅਦ BCom ਆਨਰਸ, BA ਸਮੈਸਟਰ 3rd, ਮਾਸਟਰ ਆਫ ਫਿਜ਼ੀਓਥੈਰੇਪੀ, PGDCA ਸਮੈਸਟਰ 2nd, MA ਸਮੈਸਟਰ 4th ਐਂਡ ਉਸ ਤੋਂ ਬਾਅਦ MSc ਸਮੈਸਟਰ 2nd, MPhil ਸਮੈਸਟਰ 2nd, MBA ਸਮੈਸਟਰ 4th, LLM 1 year ਸਮੈਸਟਰ 2nd ਐਂਡ ਉਸ ਤੋਂ ਬਾਅਦ BCA ਸਮੈਸਟਰ 6th, then BSc ਸਮੈਸਟਰ 6th, then BSc ਸਮੈਸਟਰ 8th, B.ed 2 years ਕੋਰਸ ਸਮੈਸਟਰ 4th, then BA ਸਮੈਸਟਰ 6th। ਤਾਂ ਇਹ ਜਿਹੜੀਆਂ ਡੇਟਸ਼ੀਟਸ ਹੈਗੀਆਂ ਨੇ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਜਿਹੜੀਆਂ ਉਹ ਅਪਲੋਡ ਕਰ ਦਿੱਤੀਆਂ ਗਈਆਂ ਹਨ। ਹੁਣ ਜਿਵੇਂ ਇੰਨੀ ਸਾਰੀ ਡੇਟਸ਼ੀਟਸ ਅੱਜ ਦੇ ਦਿਨ ਜਿਹੜੀ ਅਪਲੋਡ ਕੀਤੀਆਂ ਗਈਆਂ ਹਨ ਤਾਂ ਜਿਨ੍ਹਾਂ ਕੋਰਸਿਸ ਦੀ ਡੇਟਸ਼ੀਟਸ ਹਜੇ ਨਹੀਂ ਆਈਆਂ ਉਹ ਟਾਈਮ ਟੂ ਟਾਈਮ ਆਪਣੀ ਜਿਹੜੀ ਆਫੀਸ਼ੀਅਲ ਵੈਬਸਾਈਟ ਹੈ ਪੰਜਾਬੀ ਯੂਨੀਵਰਸਿਟੀ ਦੀ ਉਸਨੂੰ ਦੇਖਦੇ ਰਹਿਣ, ਕਿਉਂਕਿ ਹੁਣ ਜਿਹੜੀ ਪੰਜਾਬੀ ਯੂਨੀਵਰਸਿਟੀ ਆ ਉਹ ਹੌਲੀ ਹੌਲੀ ਸਾਰੇ ਹੀ ਕੋਰਸਿਸ ਦੀ ਜਿਹੜੀ ਡੇਟਸ਼ੀਟ ਆ ਉਹ ਅਪਲੋਡ ਕਰੇਗੀ। ਤੇ ਇਸ ਤੋਂ ਪਹਿਲਾਂ ਡਿਟੇਲਡ ਇਨਫੋਰਮੇਸ਼ਨ ਦੀ ਵੀਡੀਓ ਮੈंने ਆਪਣੇ ਚੈਨਲ ਤੇ ਅਪਲੋਡ ਕੀਤੀ ਹੈ, ਕਿਉਂਕਿ ਜਿਹੜੇ ਦਸੰਬਰ 2020 ਦੇ ਪੇਪਰ ਹੋਣੇ ਆ ਉਹ ਬਲੈਂਡਡ ਫਾਰਮ ਨਾਲ ਹੋਣੇ ਨੇ ਤੇ ਉਹ ਉਹਦੇ ਰਿਲੇਟਡ ਜਿੰਨੀਆਂ ਇੰਸਟਰਕਸ਼ਨਸ ਇੱਥੇ ਜਾਰੀ ਕੀਤੀਆਂ ਗਈਆਂ ਸੀ ਉਹਦੀ ਪੂਰੀ ਡਿਟੇਲਡ ਇੰਸਟਰਕਸ਼ਨ ਵੀਡੀਓ ਮੈंने ਆਪਣੇ ਚੈਨਲ ਤੇ ਬਣਾਈ ਹੈ। ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਉੱਥੋਂ ਜਾ ਕੇ ਤੁਸੀਂ ਦੇਖ ਸਕਦੇ ਹੋ ਤੇ ਤੁਹਾਡੇ ਮਨ ਦੇ ਵਿੱਚ ਜਿੰਨੀਆਂ ਵੀ ਕੁਐਰੀਜ਼ ਆਪਣੇ ਐਗਜ਼ਾਮ ਦੇ ਰਿਲੇਟਡ ਹੋਣਗੀਆਂ ਉਹ ਸਾਰੀਆਂ ਕਲੀਅਰ ਹੋ ਜਾਣਗੀਆਂ। ਤੇ ਫਿਰ ਤੋਂ ਮੈਂ ਤੁਹਾਨੂੰ ਇੱਕ ਵਾਰ ਦੱਸ ਦੇਵਾਂ ਕਿ ਜੇ ਤੁਸੀਂ ਲੇਟੈਸਟ ਇਨਫੋਰਮੇਸ਼ਨ ਟਾਈਮ ਟੂ ਟਾਈਮ ਚਾਹੁੰਦੇ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਥੈਂਕ ਯੂ।